ਜਰਾਬਾਂ ਵੀ ਪਾ ਲੀਆਂ ਕੱਢ ਕੇ ਤੇ ਮੈਂ ਬਾਹਰ ਤਾਂ ਗਈ ਨਹੀਂ। ਮੈਨੂੰ ਆਏ ਆ ਵੀ ਪਤਾ ਨਹੀਂ ਕਿਸੇ ਦੇ ਹੋਰ ਜਰਾਬਾਂ ਜਰੂਬਾਂ ਪਾਈਆਂ ਹੋਣਗੀਆਂ ਕਿ ਨਹੀਂ, ਪਰ ਆਪਾਂ ਕੀ ਲੈਣਾ ਕਿਸੇ ਤੋਂ ਹਨਾ। ਆਪਾਂ ਤਾਂ ਬਚ ਗਏ ਠੰਡ ਤੋਂ। ਤੇ ਨਹੀਂ ਠੰਡ ਕਿੰਨੀ ਲੱਗੂ ਹਨਾ, ਹਰਪ ਬਿਮਾਰ ਹੋ ਜਾਗੇ ਨਾ ਹਨਾ। ਹਰਪ ਦੇ ਵੀ ਸ਼ੂਜ਼ ਪਾਇਆ, ਹਰਪ ਸੇਮ ਜਰਾਬਾਂ ਪਾਈਆਂ ਆਪਣੇ ਕਲਰ ਹਨਾ। ਮੰਮਾ ਨੇ ਤੇ ਹਰਪ ਦੇ ਨਾ ਸੇਮ ਹੈ ਨਾ, ਡਿਜ਼ਾਈਨ ਨਹੀਂ ਸੇਮ। ਚੀਜ਼ੀ ਲੈ ਕੇ ਆਇਆ ਕਿਹੜੇ ਇਲਾਇਚੀ ਵਾਲੇ ਬਿਸਕਟ ਹੈ? ਦੇ ਦੇ ਬੱਤੇ ਇੱਕ ਕਿ ਸਟ੍ਰਾਬੇਰੀ ਵਾਲੇ ਆ। ਚੰਗਾ ਫਿਰ ਮੰਮਾ ਨੇ ਇੱਕ ਬਿਸਕਟ ਦੇ ਦੇ, ਇੱਕ ਦੇ ਦੇ ਬਿਸਕਿਟ। ਉਰੇ ਤਾਂ ਦਿਖਾ ਦੇ ਦੇ ਇੱਕ। ਆਪ ਮੈਂ ਤੈਨੂੰ ਚੀਜ਼ੀ ਦੇ ਦਿੰਦੀ ਹੁੰਦੀ ਹਾਂ ਹਰਪ। ਥੈਂਕ ਯੂ। ਇਹ ਬਾਹਲੇ ਸਵਾਦ ਹੁੰਦੇ ਨੇ, ਟੇਸਟ ਵੀ ਬਹੁਤ ਵਧੀਆ ਹੁੰਦਾ ਇਹਨਾਂ ਦਾ। ਤੇ ਚਲੋ ਜੀ ਹੁਣ ਆਪਾਂ ਸਬਜ਼ੀ ਬਣਾਉਣੇ। ਆਲੂ ਉਬਲਨੇ ਰੱਖੇ ਪਏ ਆ, ਆਲੂ ਧਰਦੇ ਆਂਗੇ। ਆਲੂਆਂ ਦੀ ਦਾਲ ਕੱਲ ਨੂੰ ਸਾਗ ਧਰਾਂਗੇ। ਡਿਜ਼ਾਈਨ ਵੀ ਦੇਖੋ ਬਿਸਕਟਾਂ ਦੇ ਕਿੰਨੇ ਸੋਹਣੇ ਬਣ ਕੇ ਆਉਣ ਲੱਗ ਗਏ। ਪਹਿਲਾਂ ਘਰੇ ਕਢਵਾਉਂਦੇ ਸੀ ਉਹ ਬਿਸਕੁਟ ਬਣਾਉਂਦੇ ਸੀ ਤੇ ਉਹਨਾਂ ਦੇ ਸਿੰਪਲ ਡਿਜ਼ਾਈਨ ਆ ਬਣਿਆ ਹੁੰਦਾ ਸੀ। ਦੇਖੋ ਬਿਸਕਟਾਂ ਦੇ ਡਿਜ਼ਾਈਨ ਕਿੰਨਾ ਸੋਹਣਾ ਬਣਾਇਆ। ਇਹਦੇ ਵਿੱਚ ਇੱਕ ਇਲਾਇਚੀ ਵਾਲੇ ਆਉਂਦੇ ਹੁੰਦੇ ਆ, ਮੈਨੂੰ ਲੱਗਦਾ ਸਟ੍ਰਾਬੇਰੀ ਵਾਲੇ ਆ। ਇਲਾਇਚੀ ਵਾਲੇ ਵੀ ਬਹੁਤ ਸਵਾਦ ਹੁੰਦੇ ਆ, ਫਲੇਵਰ ਬਹੁਤ ਸਵਾਦ ਹੁੰਦਾ ਉਹਨਾਂ ਦਾ, ਵਧੀਆ ਹੁੰਦਾ। ਆ ਗਈ ਜੀ ਆਪਾਂ ਇੱਧਰਲੇ ਘਰੇ। ਦੇਖੋ ਇੱਥੇ ਵੀ ਮੂਲੀਆਂ ਬਾਅਦ 'ਚ ਬੀਜਦੀਆਂ ਸੀਗੀਆਂ। ਬੂਟੇ ਹੈਗਾ ਦੋ ਨਾ, ਮੈਂ ਬੀਬੀ ਦੇ ਪਿੰਡੋਂ ਲਈ ਸੀ ਪਪੀਤੇ ਦੇ ਬੂਟੇ, ਨਹੀਂ ਚੱਲੇ। ਪੱਥਰ ਚੱਟ ਮੈਂ ਲਾਇਆ ਸੀ, ਚੱਲ ਪਿਆ। ਮਿਰਚਾਂ ਦੇ ਬੂਟੇ ਵੀ ਹੌਲੀ ਚੱਲਦੇ ਆਉਂਦੇ ਆ। ਗਾਜਰਾਂ ਆਪਣੀਆਂ। ਇੱਧਰ ਸਾਗ ਤੋੜਨ ਦਾ ਇਰਾਦਾ ਸੀਗਾ ਵੀ ਧਰਾਂਗੇ। ਹੋਰ ਰਹੀ ਪਾਲਕ ਤਾਂ ਤੁਸੀਂ ਦੇਖੀ ਹੈ। ਇੱਕ ਪੱਥਰ ਚੱਟ ਦੇ ਬੂਟੇ ਮੈਂ ਇੱਥੇ ਲਾਏ ਆ, ਹਾਂ ਦੋ। ਪਰ ਇੱਥੇ ਮੈਂ ਐਲੋਵੇਰਾ ਲਾਇਆ, ਹਜੇ ਕੋਈ ਬਾਈ ਤਾਂ ਹੀ ਨਹੀਂ ਉਹਦੀ ਉਗਰਨ ਦੀ। ਐਲੋਵੇਰਾ ਦੀ ਵੀ ਉਗਰਿਆ ਕਿ ਨਹੀਂ ਉਗਰਿਆ। ਮੇਥੀ ਛੋਟੀ ਆ ਜੇ ਦੇਖੋ। ਤੇ ਮੇਥੇ ਵੀ ਨਾ ਵਿਰਲੇ ਜਿਹੇ ਉਗਰੇ, ਬਾਕੀ ਸਾਰਾ ਕੁਝ ਉਗਰਿਆ ਆ। ਧਨੀਆ ਤੇ ਹੁਣ ਮੈਨੂੰ ਧਨੀਆ ਚਾਹੀਦਾ ਮੈਨੂੰ ਆਲੂਆਂ ਦੀ ਦਾਲ 'ਚ ਪਾਉਣ ਵਾਸਤੇ। ਤੇ ਮੈਂ ਧਨੀਆ ਇੱਥੋਂ ਹੀ ਤੋੜਦੀ ਹਾਂ। ਮੈਨੂੰ ਐਂ ਡਰ ਆ ਵੀ ਇੱਥੇ ਨਵਾਂ ਧਨੀਆ ਬੀਜਿਆ ਤੇ ਕਿਤੇ ਉਹਦੇ ਉੱਤੇ ਪੈਰ ਨਾ ਭਰਿਆ ਜਾਵੇ। ਹਰ ਗਾਜਰਾਂ ਦੇ ਵਿੱਚ ਨਾ ਦੇਖੋ, ਗਾਜਰਾਂ ਦੇ ਵਿੱਚ ਧਨੀਆ ਵਧੀਆ ਉਗਰਿਆ ਪਿਆ। ਅਸੀਂ ਆਹ ਤੋੜਦੇ ਹਾਂ ਆਪਾਂ, ਵਧੀਆ ਬੂਟੇ। ਬਾਕੀ ਨੇ ਤਾਂ ਘਰ ਦਾ ਧਨੀਆ ਤਾਂ ਮਾੜਾ ਜੀ ਬਹੁਤ ਹੁੰਦਾ ਸਬਜ਼ੀ ਜੇ ਆਪਾਂ ਪਾ ਲਿਆ ਵੀ, ਕਿਉਂਕਿ ਮਾੜੇ ਜਿਹੇ ਖੁਸ਼ਬੂ ਬਹੁਤ ਸੋਹਣੀ ਆਉਣ ਲੱਗੀ। ਹੋ ਗਾਜਰਾਂ ਦੇ ਵਿੱਚ ਦੇਖੋ ਮੇਥੇ ਦਾ ਬੂਟਾ ਵੀ ਉਗਰਿਆ ਪਿਆ। ਇਹ ਵਿੱਚ ਪਤਾ ਨਹੀਂ ਬੀਜਦਿਆਂ ਤੋਂ ਕਿਵੇਂ ਬੀਜ ਇੱਧਰ ਉੱਧਰ ਖਿੱਲਰ ਗਏ ਤੇ ਵਿੱਚ ਐ ਉਗਰੀ ਪਈ ਆ ਸਬਜ਼ੀ। ਹਾਂ ਹੁਣ ਗਾਜਰਾਂ ਦੇ ਥੱਲੇ ਧਨੀਆ ਜੇ ਤਾਂ ਨਿਰਖ ਨਾਲ ਪਤਾ ਲੱਗ ਜਾਂਦਾ ਵੀ ਖੜੇ ਆ ਬੂਟੇ ਤਾਂ ਲੈ ਜਾਂਦੇ ਆ ਸਬਜ਼ੀ ਜਮਾਉਣ ਨੂੰ ਤੋੜ ਕੇ। ਤੇ ਨਹੀਂ ਇੱਥੇ ਲੁਕੇ ਪਏ ਆ ਗਾਜਰਾਂ ਦੇ ਵਿੱਚ ਹੀ। ਮੈਂ ਕਿਹਾ ਚਲੋ ਉਧਰ ਵਿੱਚ ਦੀ ਕਿਆਰੀ ਦੇ ਵਿੱਚ ਜਾਣਾ ਔਖਾ ਗਾ, ਬੂਟੇ ਦੱਬੇ ਜਾਣਗੇ ਤੇ ਇੱਥੋਂ ਹੀ ਤੋੜ ਲੈਂਦੇ ਆ। ਹੋਰ ਕੋਈ ਬੂਟਾ ਇੱਧਰ ਧਨੀਏ ਦਾ ਹੋਊਗਾ, ਬਸ ਇੰਨਾ ਕੁ ਵਾਧੂ ਆ। ਪਰ ਹਰ ਵੇ ਪਾਪਾ ਕਹਿੰਦੇ ਧਨੀਏ ਦੀ ਤਰੀ ਬਣਾ ਲਓ ਵੀ। ਧਨੀਏ ਦੀ ਤਰੀ ਨਾ ਇੱਕ ਦਿਨ ਬੁੱਧੇ ਵੀ ਮੈਂ ਸਬਜ਼ੀ ਬਣਾਈ ਸੀ। ਧਨੀਏ ਦੀ ਤਰੀ ਨਾਲ ਨਾ ਸਬਜ਼ੀ ਬਹੁਤ ਸਵਾਦ ਬਣਦੀ ਹੈ। ਵਿੱਚ ਬੂਟੇ ਦੇਖੋ ਧਨੀਏ ਦੇ ਇੱਥੇ ਤੇ ਉਗਰੇ ਪਏ ਆ। ਹੁਣ ਨਹੀਂ ਟਾਈਮ ਹੋ ਗਿਆ 2 ਵਜੇ 'ਚ 5 ਮਿੰਟ 4 ਮਿੰਟ ਹੀ ਰਹਿ ਗਏ ਤੇ ਮੈਂ ਫਟਾਫਟ ਜਾਣਾ ਹਰਫ ਨੂੰ ਸਕੂਲੋਂ ਲੈ ਕੇ ਆਉਣਾ। ਫਟਾਫਟ ਮੈਂ ਨਹਾਤੀ ਤੇ ਮੈਂ ਨਾ ਬਲੌਗ ਬਣਾਉਣ ਹੀ ਲੱਗਦੀ ਸੀ। ਫਿਰ ਮੈਂ ਆਖਿਆ ਵੀ ਚਲੋ ਹਰਫ ਨੂੰ ਸਕੂਲੋਂ ਲੈ ਆਵਾਂ। ਤੇ ਝਾੜੂ ਮੇਰਾ ਮਾਰਨ ਵਾਲਾ ਅੱਧਾ ਕੁ ਰਹਿ ਗਿਆ ਸੀਗਾ, ਕਿਉਂਕਿ ਮੈਂ ਵੀਡੀਓ 2 ਐਡਿਟ ਕਰਨ ਲੱਗ ਗਈ ਅੱਜ। ਤੇ ਹਰਫ ਵੇਟ ਕਰੀ ਜਾਂਦਾ ਹੋਊਗਾ ਤੇ ਮੈਨੂੰ ਸਕੂਲ ਤੋਂ ਲੈ ਕੇ ਆਉਣੀ। ਮੈਂ ਪੈਦਲ ਜਾਊਂਗੀ, ਨੇੜੇ ਹੀ ਆ ਸਕੂਲ। ਤੇ ਉਦੋਂ ਬਾਅਦ ਵੀ ਫਿਰ ਹਰਫ ਦੇ ਪਾਪਾ ਅੱਜ ਘਰੇ ਹੈ ਨਹੀਂ, ਅੱਗੇ ਉਹ ਲੈ ਆਉਂਦੇ ਹੁੰਦੇ ਆ। ਤੇ ਹਰਫ ਮੇਰੀ ਵੇਟ ਕਰਦਾ ਹੋਊ ਜੀ। ਆਪਾਂ ਉਹਨੂੰ ਸਕੂਲ ਲੈਣ ਜਾਂਦੇ ਆ ਤੇ ਸਾਗ ਧਰਨਾ ਸੀ ਅੱਜ। ਮੈਂ ਦੇਖਦੀ ਹਾਂ ਵੀ ਜੇ ਗਾਂ ਮੈਂ ਦੁਕਾਨ ਤੇ ਮੈਥੋਂ ਜਾਇਆ ਗਿਆ ਤਾਂ ਮੈਂ ਅਦਰਕ ਲਸਣ ਲੈ ਕੇ ਆਉਂਗੀ, ਕਿਉਂਕਿ ਅਦਰਕ ਲਸਣ ਘਰੇ ਹੈ ਨਹੀਂ ਗਾ। ਤੇ ਲਸਣ ਦੀ ਸਿਰਫ ਇੱਕ ਗੰਢੀ ਸੀਗੀ। ਚਲੋ ਆਪਾਂ ਚੱਲਦੇ ਆਂਗੇ, ਕਿਉਂਕਿ 2-4 ਮਿੰਟ ਰਹਿ ਗਏ ਤੇ ਉਹ ਨਾ ਮਤਲਬ ਵੇਟ ਕਰੀ ਜਾਂਦਾ ਹੋਊ ਵੀ ਮੈਨੂੰ ਕੋਈ ਲੈਣ ਹੀ ਨਹੀਂ ਆਇਆ। ਉਹਨੂੰ ਬਿਲਕੁਲ ਨਹੀਂ ਪਤਾ ਵੀ ਅੱਜ ਮੰਮਾ ਆਊਗੀ ਲੈਣ ਮੈਨੂੰ। ਹਰਫ ਨੇੜੇ ਆ ਇੱਥੇ ਦੁਕਾਨ ਜਮਾ, ਇੱਧਰ ਸਿੱਧਾ ਜਾ ਕੇ ਅੱਛਾ ਫਿਰ ਇੱਧਰ ਮੁੜਨਾ ਹੈ। ਚੱਲ ਆਪਾਂ ਲੈ ਆਉਣੇ ਆ, ਠੀਕ ਹੈ। ਹਾਂ ਠੀਕ ਚੱਲ ਫਿਰ। ਅੱਜ ਪਹਿਲੀ ਵਾਰ ਆਏ ਆਪਾਂ ਇੱਧਰ ਹਨਾ ਦੁਕਾਨ ਤੇ। ਮਿਲ ਗਿਆ ਸਮਾਨ ਤਾਂ ਸਾਗ ਵਾਸਤੇ, ਪਰ ਅਸੀਂ ਪਹਿਲੀ ਵਾਰ ਆਏ ਹਾਂ ਇੱਧਰ ਦੀ ਤੁਰ ਕੇ। ਨਹੀਂ ਕਦੇ ਗਲੀ 'ਚ, ਨਾ ਹੀ ਮੈਂ ਕਦੇ ਇੱਧਰ ਆਈ ਹਾਂ ਹਨਾ ਕੱਲੀ। ਹਾਂ ਹਰਫ ਤਾਂ ਆਉਂਦਾ ਰਹਿੰਦਾ ਮੋਟਰਸਾਈਕਲ 'ਤੇ, ਪਰ ਮੈਂ ਪਹਿਲੀ ਵਾਰ ਆਈ ਹਾਂ ਮਤਲਬ ਕੱਲੀ ਇੱਧਰ। ਤੇ ਮੈਂ ਕਦੇ ਜ਼ਿਆਦਾ ਆਈ ਨਹੀਂ ਵੀ ਪਿੰਡ 'ਚ ਇੱਥੇ। ਚਲੋ ਚੱਲਦੇ ਹਾਂ, ਜਾ ਕੇ ਤੋੜਨਾ ਵੀ ਹੋਊਗਾ। ਹਰਫ ਤੋੜ ਕੇ ਫਿਰ ਧੋਣਾ ਹੋਊਗਾ, ਫਿਰ ਚੀਰਨਾ ਹੋਵੇ। ਤੋ ਅੱਧਾ ਤੋੜਿਆ ਪਿਆ, ਦੂਜਾ ਸਮਾਨ ਤਾਂ ਤੋੜਨ ਵਾਲਾ ਗਾ ਹਨਾ। ਟਾਈਮ ਕਿੰਨਾ ਹੋ ਗਿਆ? ਟਾਈਮ ਵੀ 1 ਵਜ ਗਿਆ ਹੋਊਗਾ। ਚੱਲ ਬੈਗ ਮੈਂ ਕਿਹਾ ਮੈਨੂੰ ਲਾ ਕੇ ਦੇ ਦੇ, ਪਰ ਨਹੀਂ ਲਾ ਕੇ ਦਿੰਦਾ ਹਨਾ। ਦੇ ਲਾ ਕੇ ਮੈਨੂੰ ਬੈਗ।
नहीं हाँ चलेगा। ਬਣਾਈ ਸੀ ਪਰ ਸਾਗ ਨਾ ਜਮਾ ਹੀ ਮੈਨੂੰ ਥੋੜਾ ਜਿਹਾ ਮਿਲਿਆ, ਜਿਵੇਂ ਇੰਨੇ ਦਿਨਾਂ ਦੀ ਮੈਂ ਕਹੀ ਸੀ ਸਾਗ ਧਰਾਂਗੇ ਪਰ ਜਮਾ ਥੋੜਾ ਜਿਹਾ ਮਿਲਿਆ ਸੀ। ਕਿਸੇ ਨੇ ਤੜਵਾਤਾ ਸੀ, ਕਿਉਂਕਿ ਜਦੋਂ ਕੋਈ ਆ ਜੀ ਨਾ ਅਗਲਾ ਹੈ ਨਾ, ਫਿਰ ਅਗਲੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ। ਤੇ ਬਾਕੀ ਘਰ ਦੀ ਸਬਜ਼ੀ ਤਾਂ ਮਸਾਂ ਮਿਲਦੀ ਹੈ ਨਾ। ਫਿਰ ਉਹ ਲੈ ਗਏ ਤੋੜ ਕੇ ਗੰਦਲਾਂ ਤੇ ਗੰਦਲਾਂ ਥੋੜੀਆਂ ਹੀ ਮਿਲੀਆਂ ਮੈਨੂੰ। ਮੈਂ ਕਿਹਾ ਚਲੋ ਜਿੰਨਾ ਕੁ ਮਿਲਿਆ, ਕਿਉਂਕਿ ਮੈਂ ਕਿਹਾ ਅੱਜ ਸਾਗ ਬਣਾਉਣ ਦਾ ਮੂਡ ਵੀ ਪੂਰਾ। ਮੈਂ ਕਿਹਾ ਜਿੰਨਾ ਕੁ ਮਿਲਿਆ ਸਾਗ ਤੇ ਉਹਨਾਂ ਕੁ ਧਰ ਲੈਂਦੇ ਆ। ਕੁਛ ਪਾਲਕ ਪਾ ਲੈਂਦੇ ਵਿੱਚ। ਮੈਂ ਕਿਹਾ ਸਾਰਾ ਸਮਾਨ ਮਿਕਸ ਕਰਕੇ ਚਲੋ ਇੱਕ ਦਿਨ ਦਾ ਤਾਂ ਬਣ ਜੂਗਾ। ਤੇ ਹੁਣ ਮੈਂ ਤੋੜ ਲਿਆ ਹੈ ਇੰਨਾ ਕੁ, ਤੇ ਹੁਣ ਉੱਧਰ ਜਾ ਕੇ ਧੋ ਕੇ ਤੇ ਫਿਰ ਧਰਦੇ ਹਾਂ। ਫਿਰ ਬਾਹਲਾ ਜ਼ਿਆਦਾ ਲੇਟ ਹੋ ਜੂਗਾ, ਕਿਉਂਕਿ ਮੈਨੂੰ 2:30-3 ਵਜੇ ਹੀ ਹੋਣਗੇ। ਤੇ ਸਾਹ ਨਹੀਂ ਲੈਤਾ। ਮੈਂ ਆ ਕੇ ਹਰਪਣੀ ਦਾ ਸਕੂਲ ਲੈਣ ਗਈ, ਆਉਣ ਸਾਰ ਤੋੜਨ ਲੱਗ ਗਈ। ਤੇ ਹੁਣ ਹਰਫ ਨੂੰ ਚਾਹ ਕਰਕੇ ਵੀ ਪਿਆਉਣੀ ਹੈਗੀ, ਤੇ ਮੈਂ ਵੀ ਚਾਹ ਪੀਣੀ ਹੈ। ਪਹਿਲਾਂ ਇਹਨੂੰ ਧੋਣੀ ਹੈ ਤੇ ਉਹਨੇ ਚਾਹ ਧਰ ਦਿੰਨੀ ਹੈ, ਚਾਹ ਉਬਲੂਗੀ। ਚਾਹ ਪੀ ਲਾ ਪੁੱਤ। ਹਰ ਚਾਹ ਕਰ ਗਈ, ਉਹਨਾਂ ਨੇ ਮੈਨੂੰ ਫੜਾ ਦੇ ਚੱਕ ਕੇ ਨੇੜੇ ਕਰਦੇ ਚਾਹ। ਦੇਖ ਠੰਡੀ ਹੋ ਗਈ ਹੋਗੀ। ਰੋਟੀ ਹੋਰ ਖਾਣੀ ਹੈ ਇੱਕ ਕਿ ਬਸ? गर्म है तेरे हिसाब से गर्म हो तो बड़ी ठंडी पीना। मैनू फड़ा दे इधर कर दे, इतने मेरिया चप्पल परा करके ना इतने रख दे, जा इतने रख दे जा। कोई मर्जी पी ला तू, थोड़ी पीने का। मैं तो चाह ज्यादा पीनी होंगी फिर। नहीं पता है बिच साग पै जो पत्ते पै जाने, थोड़ा परा कर दे बस इतने है करना। पानी उबल गया जी, चीर लिया साग सारा। तो हम इन पानी है। टाइम तो थोड़ा जहा तो लेट हो गई, तो पर साग होर की है तेरा फेवरेट। मैं क्या हरफ कहूगा अज भी नहीं मम्मा ने बनाया, लारे ला देंदी है रोज, है ना। ਉਹ ਜਿੰਨਾ ਕੁ ਬਣਿਆ ਡੇਢ ਦਿਨ, ਮਤਲਬ 3 ਡੰਗ ਖਾਧਾ ਗਿਆ, 2 ਡੰਗ ਥੋੜੀਆਂ ਸੀਗੀਆਂ ਗੰਦੀਆਂ, ਉਹਨਾਂ ਕੁ ਮੈਂ ਤੋੜ ਲਈ। ਸਮਾਨ ਫਿਰ ਮੈਂ ਬਾਹਲਾ ਨਹੀਂ ਪਾਇਆ, ਮੈਂ ਕਿਹਾ ਫਿਰ ਸਾਗ ਘੱਟ ਹੈਗਾ। ਨਹੀਂ ਮੈਂ ਪਾਲਕ ਧਨੀਆ ਮੇਥੇ ਵੱਧ ਪਾ ਦਿੰਦੀ, ਜਿੰਨਾ ਕੁ ਸਾਗ ਸੀ ਉਹਨਾਂ ਸਮਾਨ ਪਾ ਲਿਆ ਸਾਰਾ। ਹੁਣੀ ਥੋੜੀ ਬਣ ਜੂਗਾ, ਅੱਜ ਤਾਂ ਲੇਟ ਹਜੇ ਮੈਨੂੰ ਲੱਗਦਾ 4 ਦਿਨ ਟਾਈਮ ਹੋ ਗਿਆ ਹੋਊਗਾ। ਹਰਫ ਟਾਈਮ ਦਿਖਾਈ, ਅੱਜ ਤਾਂ ਉਦੋਂ ਵੀ ਲੇਟ ਹੋ ਜਾਵਾਂਗੇ ਆਪਾਂ। ਆ ਮਦਨੀ ਕਿੱਧਰ ਗਈ? ਆ ਪਈ ਹੈ, ਖੜ ਜਾ ਚੱਕ ਲਈ ਬਸ। ਮੈਂ ਮੇਰੀ ਕਾਲੀ ਤੇ ਦੇਖੀ ਕਿੱਲਾ ਵੱਜ ਮੈਂ 3:30 ਹੋਇਆ ਹਜੇ ਤਾਂ ਕੋਈ ਨਾ। 5:30 6 ਵਜੇ ਦਿਨ ਬਣ ਜੂ 3 ਘੰਟਿਆਂ 'ਚ, 2.5-3 ਘੰਟਿਆਂ 'ਚ। ਇੰਨਾ ਹੀ ਹੋਇਆ ਟਾਈਮ ਬਸ ਜੀ। ਪਾਣੀ ਮੈਂ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖਤਾ ਸੀ, ਹੁਣੇ ਰਿੱਝ ਹੀ ਜਾਊਗਾ। ਤੇ ਹੁਣ ਮੈਂ ਲਸਣ ਚੀਰਦੀ ਉਹਨਾਂ ਚਿਰ ਚੈਨ ਨਾਲ ਚਾਹ ਪੀਨੀ ਆ ਇੱਕ। ਪਹਿਲਾਂ ਤਾਂ ਮੈਂ ਥੋੜੀ ਜਿਹੀ ਹੋਰ ਥੋੜੀ ਪੀਤੀ ਆ ਚਾਹ ਅੱਜ। ਉਹਨੂੰ ਢੱਕ ਦਿੰਨੇ ਆ ਆਪਾਂ ਪਤੀਲੇ ਨੂੰ, ਲਾ ਦਿੰਨੇ ਲੱਕੜਾਂ ਖੁੱਲੀਆਂ। ਆਹ ਤੇ ਜੀ ਪਈ ਰਹਿੰਦੇ ਬਾਲਟੀ 'ਚ। ਬੜਾ ਔਖਾ ਸਾਰਾ ਦਿਨ ਵੱਢ ਜਾਂਦਾ, ਪਰ ਜਿੱਦੇ ਅੱਜ ਮੇਰਾ ਇਰਾਦਾ ਹੀ ਸੀਗਾ ਹੁਣ ਵੀ ਬਣਾ ਹੀ ਲੱਗੇ। ਬਣਾਉਣਾ ਤਾਂ ਬਣਾਉਣਾ ਹੀ ਅੱਜ ਸਾਗ, ਹਨਾ ਹਰਫ? ਹਾਂ ਮੇਰਾ ਠੀਕ। ਹਾਂ ਤਾਂ ਹਰਫ ਦਾ ਇੱਕ ਨਵਾਂ ਦੰਦ ਹੋਰ ਨਿਕਲ ਗਿਆ, ਇਹ ਨਹੀਂ ਪਤਾ ਲੱਗਿਆ ਹਰਫ ਨੂੰ
ਵੀ ਹਰ ਪਤਾ ਦੰਦ ਨਿਕਲ ਕੇ ਕਿੱਥੇ ਡਿੱਗ ਪਿਆ। ਮੈਂ ਭੱਜ ਕੇ ਹੀੜਾ ਠੀਕ ਆ ਆਈ ਕਰਨਾ ਡੱਡ ਹਿੱਲੇ ਡੱਡ ਇਹ ਪਤਾ ਨਹੀਂ ਕਿ ਪਰਸ ਜਿਹਾ ਹਿੱਲੀ ਜਾਂਦਾ ਸੀ, ਇੱਕ ਹੋਰ ਹਿੱਲੀ ਜਾਂਦਾ ਇੱਧਰਲਾ ਹਰਫ ਨਾ, ਇੱਧਰਲਾ ਵੀ ਹਿੱਲਦਾ ਨਾ। ਜਿੰਨੇ ਵੀ ਤੇਰੇ ਨਿਕਲ ਕੇ ਦੰਦ ਆਏ ਆ ਨਾ ਸਾਰੇ, ਉਹ ਸਾਰੇ ਹੋਰ ਹੀ ਆਏ ਆ ਡਿਜ਼ਾਈਨ ਦੇ ਵਾਲੇ ਹਨਾ, ਹਰਫ ਸਾਫ ਦੰਦ ਨਹੀਂ ਆਏ ਹਨਾ। ਛੱਗੀ ਦੀ ਦਾ ਇੱਧਰ ਸੇ ਕਿ ਮੂੰਹ ਖੋਲੀ ਐਂ ਕਰੀ, ਇੱਕ ਦੰਦ ਇੱਧਰੋਂ ਨਿਕਲੂਗਾ ਹਨਾ, ਡਿਜ਼ਾਈਨ ਬਣਦਾ ਜਾਂਦਾ। ਚੱਲ ਕਰ ਲੈ ਸਕੂਲ ਦਾ ਕੰਮ, ਖੇਡ ਲੈ ਜੇ ਖੇਡਣਾ ਹੈਗਾ। ਤੂੰ ਪੈਂਦਾ ਅੱਖਾਂ ਦੇ ਇੱਧਰ ਹਰ ਬਹੁਤ ਰੱਖੇ ਮੰਜੇ ਦੇ, ਖੇਡ ਲੈ। ਲੈ ਕੱਪੜੇ ਭਲੇ ਚੇਂਜ, ਕੱਪੜੇ 'ਚ ਪਾਣੀ ਪਾ ਕੇ ਆਉਣਾ, ਕੱਪੜੇ ਧੋਣੇ ਆ ਜੇ ਇਹਨੂੰ ਫੇਰ ਹੀ ਛਿੱਲਾਂਗੇ ਆ ਕੇ, ਪਰ ਛਿੱਲਣਾ ਇਹਨੂੰ ਵੀ ਛਿੱਲਣਾ ਤੇ ਉੱਧਰ ਵੀ ਟਾਈਮ, ਜਿੰਨਾ ਚਿਰ ਇਹਨੂੰ ਛਿੱਲਾਂਗੇ ਉਹਨਾਂ ਚਿਰ ਮਸ਼ੀਨ 'ਚ ਕੱਪੜੇ ਧੋਤੇ ਜਾਣਗੇ, ਪਾਣੀ ਪਾਏ ਹੋਣੇ ਮਸ਼ੀਨ 'ਚ। ਪਾਇਆ ਬੂਟ ਬੱਚਾ, ਆ ਜਾ ਦੁਬਾਰੇ ਆਊਗਾ ਹੁਣ। ਓਏ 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 ਦੇਖਿਆ ਡੋਲ ਤਾਂ ਦੀ ਸਾਰਾ ਕੁਝ ਲਸਣ ਅਦਰਕ। ਖੇਡ ਲੈ ਖੇਡ ਲਓ। ਕੰਮ ਹੋ ਗਿਆ ਸਕੂਲ ਦਾ ਕਿ ਨਹੀਂ ਹੋਇਆ? ਇੱਕ ਲਾਈਨ ਹੋਈ। ਕੀ ਇਹ ਤੂੰ ਬਣਾਇਆ ਸੀ ਸਕੂਲ 'ਚ? ਹਾਂ ਵੈਰੀ ਗੁੱਡ। ਕਲਰ ਭਰਿਆ ਇਹ 'ਚ ਗੁੱਡ ਨਹੀਂ ਲਈ ਹੈ? ਆ ਮੰਮਾ ਨੇ ਦੱਸਿਆ ਤੈਨੂੰ ਡਿਜ਼ਾਈਨ ਆਏ ਹਨਾ ਹਰ ਤੇ ਸਾਹਮਣੇ ਬੈਠਾ ਉਹਦੇ ਦੇ ਤੂੰ ਹੈ। ਚੱਲ ਕਰ ਲਾ ਹੋਮਵਰਕ ਪੁੱਤ, ਮੈਂ ਵੀ ਉਹ ਸਾਗ ਘੋਟ ਲਾ ਜਾਂਗਾ। ਹੈਂਡ ਰਾਈਟਿੰਗ, ਹਰਫ ਦੀ ਹੈਂਡ ਰਾਈਟਿੰਗ। ਊੜੇ ਆੜੇ ਦੀ ਹੈਂਡ ਰਾਈਟਿੰਗ, ਹਰਫ ਤੇਰੀ ਦੇਖ ਕਿੰਨੀਆਂ ਮਿਸਟੇਕ ਕਰਦਾ, ਸੇਮ ਲਿਖਣਾ ਹੈ। ਸਾਊਂਡ ਆਫ ਏ, ਹਰਫ ਦੀ ਇੰਗਲਿਸ਼ ਦੀ ਹੈਂਡ ਰਾਈਟਿੰਗ। ਛੋਟੀ ਏ ਬੀ ਸੀ ਦੇਖਿਆ ਲੋ ਆ ਮੁੱਟਾ ਕੱਲਾ ਬੈਣ ਬੇਲ ਦਿੱਤਾ ਮੈਂ ਨਹੀਂ ਕਰਾ ਬੈਣ ਮੁੱਟਾ ਕੱਲਾ ਮੈਨੂੰ ਪੱਕੇ ਦੇ ਆਹ ਮੈਂ ਨਹੀਂ ਆ ਉੱਟਾ ਦੇ ਕੱਲਾ ਪਹਿਲੇ ਬਣ ਗਿਆ, ਬਸ ਥੱਲੇ ਨਾ ਲੱਗ ਜੇ। ਹੁਣ ਮੈਨੂੰ ਲਾ ਲਾਂ, ਵੈਸੇ ਥੱਲੇ ਤਾਂ ਨਹੀਂ ਲੱਗਣਾ, ਪਾਣੀ ਜਮਾ ਮਚਾਤਾ ਮੈਂ ਵਿੱਚੋਂ, ਭਾਫ ਵਾਲੀ ਹੈ। ਤੇ ਹੁਣ ਇਹਨੂੰ ਘੋਟਦੀ ਹਾਂ ਮੈਂ, ਫਿਰ ਤੜਕਾ ਲਾਉਂਗੀ, ਫਿਰ ਮੈਂ ਰੋਟੀ ਵੀ ਇੱਥੇ ਲਾ ਲੂੰਗੀ ਚੁੱਲ੍ਹੇ ਤੇ, ਅੱਗ ਮੱਚੀ ਜਾਂਦੀ ਹੈ। ਤੇ ਹੋਰ ਪਾਉਣਾ ਲਿਆਉਣਾ ਭੁੱਲ ਗਈ ਅੰਦਰੋਂ ਹਨਾ। ਪੰਜਾਬੀ ਭਾਸ਼ਾ ਜਿਹੜਾ ਅਸੀਂ ਵੀ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ ਨਾ, ਜਿਵੇਂ ਇੱਕ ਨੂੰ ਇੱਕ ਕਹਿੰਦੇ, ਹੁਣ ਤਾਂ ਏਕਾ ਦੂਆ ਬੀਬੀ ਨੀ ਬੋਲਦੀ ਹੁੰਦੀ। ਬੀਬੀ ਤਾਂ ਨੰਬਰ ਪੁੱਛਦੇ ਹੁੰਦੇ ਆ ਵੀ, ਮਤਲਬ ਫੋਨ ਨੰਬਰ ਲਿਖਾਉਂਦੀ ਨੇ ਕਿਸੇ ਦਾ, ਉਹ ਬੀਬੀ ਬੋਲਦੀ ਨਹੀਂ ਹੁੰਦੀ ਨਾ ਜਾਂ ਆਠਾ ਆਏ ਬੋਲਦੇ ਹੁੰਦੇ ਆ ਪੰਜਾਬੀ ਭਾਸ਼ਾ 'ਚ ਵੀ। ਪਹਿਲਾਂ ਐਂ ਬੋਲਦੇ ਸੀ, ਹੁਣ ਤਾਂ ਅਗਲਾ 1 2 3 4 ਕਹਿ ਦਿੰਦਾ, ਜਾਂ 1 2 3 ਚੱਲਦੀ ਆ ਹਨਾ। ਉੱਥੋਂ ਨਾ ਪਾਉਣਾ ਚੱਕ ਕੇ ਲਈ, ਉੱਥੋਂ ਸਬਜ਼ੀ ਦੀ ਟੋਕਰੀ ਪਈ ਜਿਹੜੀ ਰਸੋਈ 'ਚ ਪਾਉਣਾ ਲਿਆ ਕੇ ਛੋਟਾ ਜਿਹਾ ਮੈਨੂੰ ਭੱਜ ਕੇ। ਹਾਂ ਇੱਕ ਤੇਰੇ ਪਾਪਾ ਦਾ ਨਹੀਂ ਹੈਲਪ ਕਰਾਉਣ ਨੂੰ, ਕੱਲੀ ਨੂੰ ਘੋਟਣਾ ਪਊ ਮੈਨੂੰ, ਤੇ ਲਿਆ ਭੱਜ ਕੇ ਛੇਤੀ ਆਖੇ ਲੱਗ ਜਾ ਪੁੱਤ, ਸਿਆਣੇ ਬੱਚੇ ਆਖੇ ਲੱਗ ਜਾਂਦੇ ਆ। ਖੜਾ ਪਾਉਣਾ ਨਾ ਗਰਮ ਘੁੱਟ ਗਈ। ਹਾਂ ਮੈਂ ਸਿਖਾ ਦਿਆ ਹੁਣ ਵੀ ਹਰ ਪਾਣੀ ਡਿਜ਼ਾਈਨ ਬਣਾਈ ਹੈ ਨਾ। ਤੇ ਇੱਥੇ ਨਾ ਹੁਣ ਮੈਂ ਸਾਗ ਘੋੜਦੀ ਸੋਚੀ ਜਾਂਦੀ ਸੀ। ਮੈਂ ਸੋਚਦੀ ਸੀ ਵੀ ਜੇ ਸਾਡੇ ਨਾਨਾ ਨਾਨੀ ਜੀ ਹੁੰਦੇ ਤਾਂ ਵੀ ਦੇਖ ਲਓ ਉਹ ਵੀ ਸਾਗ ਖਾਂਦੇ ਤੇ ਐ ਚੁੱਲ੍ਹੇ ਮੂਹਰੇ ਬੈਠੇ ਹੁੰਦੇ। ਕਈ ਯਾਰ ਨਾ ਐਂ ਸੋਚਦੇ ਆ ਵੀ ਮਤਲਬ ਚੰਗਾ ਨਹੀਂ ਹੋਇਆ ਵੀ ਉਹ ਚਲੇ ਗਏ, ਪਰ ਦੇਖੋ ਜੀ ਹੁਣ ਆਪਣੇ ਹੱਥ ਪਾਸ ਕੁਛ ਨਹੀਂ ਹੁੰਦਾ। ਪਰ ਕਈ ਵਾਰ ਅਸੀਂ ਜਦੋਂ ਕੋਈ ਚੀਜ਼ ਬਣਾਉਣੇ ਆ ਨਾ ਖਾਣ ਪੀਣ ਵਾਲੀ, ਅਸੀਂ ਕਈ ਵਾਰ ਤਾਂ ਘੋਲ ਹੀ ਕਰ ਜਾਂਦੇ ਹੁੰਦੇ ਵੀ 2 ਤਾਂ ਜਾਣੇ ਆ ਆਪਾਂ, ਕੀ ਚੀਜ਼ ਬਣਾਉਣੀ ਹੈ ਇੰਨੀ। ਹੁਣ ਸਾਗ ਬਣਾਉਣੀ ਦੇਖ ਲਓ ਸਾਰਾ ਦਿਨ ਮੱਥਾ ਮਾਰਦੇ ਆ, ਤੇ ਪਰਿਵਾਰ ਵੀ ਹੋਵੇ ਖਾਣ ਵਾਲਾ ਹੈ ਨਾ। ਹੁਣ 2-3 ਜਣੇ ਆਪ
ਇੱਕ ਵੱਡਾ ਵੀ ਬਣਾ ਲੈਂਦੇ ਆ ਤੇਰਾ ਜੀ ਨਾਲ ਹੋਰ ਅਗਲਾ ਦਿਨ ਸਾਗ ਘੋਟ ਲਿਆ ਜੀ, ਬਣ ਗਿਆ। ਤੇ ਬਾਕੀ ਹੁਣ ਇਹਨੂੰ ਲਾਉਣਾ ਤੜਕਾ। ਸੋ ਸ਼ਾਮ ਦਾ ਟਾਈਮ ਹੋ ਗਿਆ ਤੇ ਰੋਟੀਆਂ ਲਾਉਣੇ ਆ। ਤੇ ਬਲੌਗ ਦੀ ਐਂਡਿੰਗ ਜੀ ਆਪਾਂ ਇੱਥੇ ਹੀ ਕਰਦੇ ਆ ਫਿਰ। ਤੇ ਕੱਲ ਨੂੰ ਨੈਕਸਟ ਬਲੌਗ ਨੈਕਸਟ ਵੀਡੀਓ ਨਾਲ ਮਿਲਾਂਗੇ ਜੀ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ।